गुरु ने बख्शे ने अज साडे विच गुरमुख विद्वान ज्ञानी जी वीर जी उन्हां दे नाल होर भी वीर जिहड़े आए ने बड़े भावना नाल उन्हां ने सानू गुरु दे बचनां दे विचारां नाल जोड़िया ते चेतना च लियाए। फिर भी भाई धन श्री गुरु ग्रंथ साहब जो हाजरा हजूर जहरा जरूर सर्व कला भरपूर जागती जोत जो आदि सच ने जुगाद सच ने है भी सच ने ते नानक होसी भी सच ने उही आदि गुरु चलिया आ रहा है। उहदे तों ही असीं सिक्ख्या लैणी है शब्द गुरु कोलों। ओह गुरु जो सानू सोच ही दिंदा है भी जीवन जाच किस तरह जीणी है ते गुरसिखां ने स्वर्ग नरक तों परां हो गए बेगुंठ दे विच ही रहे ने क्योंकि उन्होंने चेत दे विच हरी आ गया ते हरी नाल ही जुड़ गए। उन्होंने किधर जाण दी लोड़ नहीं वह मर जीवड़े ने उन्होंने मौत तो बाद नहीं बेगुंठ मलना वह मर जीवड़े ने उन्होंने होनू मार के जीवदे जी सतगुरां दे चरणां नाल जुड़ गए। ते यही भावना लैके गुरु प्यारिओ साड़ी जिहड़ी एनर्जी ते रिसोर्स ने पंथ दे जिवें वीर जी ने कहा असीं बड़े भेख विच पै गए हां सानू बड़े भेखां च पाया जा रहा है साडे जिहड़े रिसोर्स ने जिहड़ी साडी ताकत है जिहड़ी सेहत वाले पासे लगणी सी उह असीं पुठे मनमती हो के मनमुखी हो के होर पासे ला रहे हां। गुरु पातशाह ने रहमत कीती 2010 विच इको सिख करके संस्था उन्हां गुरमुखां ने बनाई भी असी वातावरण दे विच क्यों सुरजीव होना है क्यों चेतना लियाउणी है सिखां दा की रोल होना चाहिए सिखां दी की जिम्मेवारी होनी चाहिए पूरे संसार किस तरह सिख लीड करन क्यों क्योंकि गुरु साडा गुरु ग्रंथ साहिब है वह सारे जगत का गुरु है वह कल्ले पंजाबियों का गुरु नहीं वह कल्ले कोई सोचिए हिंदुस्तानियों का गुरु नहीं वह आदि गुरु जगाद गुरु पूरे संसार पूरे ब्रह्मांड का गुरु है। तो जे ब्रह्मांड का गुरु है तो वातावरण किहदा है भाई बलहारी बलहारी कुदरत वस्या तेरा अंत ना जाई लग्या वह गुरु प्यारिओ वह बलहारी जिहते असीं जांदे वह कुदरत विच वसदा है यह कुदरत दे विच जिन्ने क गुण ने भावें वह पानी है भावें वह पवन है भावें वह दरख्त है उरिंदर देवी गुण पाते ने सतगुरां ने हिंदुस्तानी जदों दरख्त नूं देखदे सी पहाड़ नूं देखदे सी तुसीं अज भी वकेशन मनाउण छुट्टियां मनाउण जाओ कुदरत विच जाओ ना तुहाडा मन विच इक वारी शांति आ जांदी है कहिंदा भावें मन्नो भावें ना मन्नो भावें नास्तक हो भावें आस्तक हो इक वारी कहिंदे ठंड पै गई कलेजे नूं शांत आ गई थोड़ा जिहा मन जुड़ जांदा भावें उह तुसीं रब को या ना को तुहाडे मन विच इक अंग्रेजी विच कहिंदे आ ते गुरु के पैरे कहिंदे ने वाह गुरु क्योंकि उह सच्ची उहदी कुदरत है उह सच्चा पातशाह है जेड़े सच नूं ध्यांदे ने उह सच दे विच आ जांदे ने क्योंकि कुदरत दे विच देवी गुण ने हिंदुस्तानी भरम च आ गए उन्होंने सोचा भी एक पहाड़ नूं पूजण बह गया कहिंदा इही रब है कोई दरख्त नूं पूजण बह गया उह कहिंदा दरख्त ही रब है कोई पवन नूं पूजण बह गया उह कहिंदा पवन ही रब है। यह गुरु पातशाह ने कहा भाई पूजना कुदरत नूं है किस तरह पूजना देवी गुणां नूं पूजना एक चीज ना नहीं पड़ना जी एक नूं फड़ेगा तो एक ही गुण आऊगा वह व्यर्थ गुण आला है गुण व्यंत ने गुण व्यंत है दरख्त का गुण देखो देखा ही जाता है लकड़ ले लो जे कोई पहाड़ा लेके आया उसकी लकड़ मार लेता जे कोई वटे मार लो तो फल देता गुण है। भाई गुरदास जी कहते गुरसिखा ऐसा का गुण लैदा पानी का गुण ले लो निमान तुरता है कहते निमान धरती है ना पानी है वह कहते निमान तुरी चल गुरसिखा तेरा जीवन ऐसा हो जाए देवी गुण है यह काल पुरख ने अपना गुण बख्शिया है पानी इस तरह व्यर्थ गुण ने कहते कमाल भाई गुरदास जी की अवार कवित जो गुरसिख पढ़ते हैं व्यर्थ कुरमान ने कहते कमाल तो सिख कहते जो अंदर चल रहा बाहर नहीं दिखता गुरसिख दूजिया के अवगुणों ही चकारता अगे नहीं लिया हर चीज कवित मैं कहना भाई गुरदास जी ने कोई जीव जंतु कुदरत का छड़िया ही नहीं
जिन्हें तो कहा भाई गुरु सिखा गुण सिख पूजना है तो इस तरह की एक गुण गुरु साहब ने फैला दिता अपनी कुदरत अपने आप खालक खलक खलक मेठा ये सतगुर आप वस रहा है खलक जोत सारे च है पर असी की करता सिखो गुरु के सिखो असी क्या भाई ये पूजते थे दरख्तों वो दरख्तों कट्टर नहीं थे देंगे जेडे एक पूजते थे ग्लोबल वार्मिंग वो वध रही है वो कहते इन्ने दरख्त वढ़ते हैं असी कि संसार दे विच जेडे मेरे वीर इंटरनेट जानते हैं कंप्यूटर के विच कर सकते हैं फैक्ट्स देख सकते हैं जो तो दे कहते भी संसार के विच मनुख बिगड़ रहा है उन्नी बर्फ नहीं पिघली जिनी पिछले 50 साल तो पिघल चुकी है उसके करके क्यों क्योंकि असी दरख्त वढ़ी जा रहे हैं असी दरख्तों वढ़ के ग्लोबल वार्मिंग करती मारूथल वधी जा रहे हैं किते गुरु हरराय जी ने वीर जी कह रहे गुरता दिवस मना रहे हैं आप मार्च 14 गुरसिखा ने सोचा भाई गुरु हरराय जी जे चोला पा के तुरते ने एक चोले एक फुल डिग पैदा है टुट पैदा है कि महसूस होता कि भावना ने मेरे गुरु चे सतगुर गुरु हरगोबिंद साहब वचन भी करते ने भाई जे वे चोले पाने ने तो संभाल के भी चलो यह बड़ा अर्थ है भाई जे आप गुरु के सिख कमाते हाँ जे असी कहने बलहारी कुदरत वसिया तो भाई जिम्मेवारी भी लो गुरु की जिम्मेवारी दे रहा है गुरु के सिख कमाना गुरु के सिख तो भाई बुढ़ा जी भी हो बाबा बुढ़ा जी भाई गुरदास जी भी हो असी वो स्कूल गुरु नानक गुरु गोबिंद सिंह के स्कूल के विद्यार्थी कमा के वो जिम्मेवारी भी ले रहे हाँ कि चोले पा रहे हाँ पाड़ा पा के कह रहे हाँ भाई अभी यूनिफॉर्म तो पा ली पर पढ़ा कोई नहीं इम्तिहान से भी नहीं बैठा करा भी कुछ नहीं पर हाँ अभी दिखा के यूनिफॉर्म सारे जिम्मे वीर जी कह रहे थे मेरे हां भाई चोले तो पा ले उन्होंने अभी जिम्मेवारी कोई नहीं लागे कुदरत वस क्योंकि मेरा तो मालक कुदरत वसदा है असी क्या भाई हिंदुस्तानियों तुसी गलत हो तुसी दरख्त नूं पूजदे हो ओ भाई ओ साडे नाल उगे सीगे घटो घट दरख्तां नूं तां नहीं वढ़दे पूजदे होए असी तां दरख्तां नूं जिथे गुरुद्वारे सी गुरु साहब ने लाए सी उत्थों भी दरख्त पटते उत्थे मार्बल लाता बहुत तकरीबन तुसी बड़े मेरे वीर विद्वान बुजुर्ग इत्थे बैठे ने जानते ने किन्ने ही सतगुरु दे नां ते गुरुद्वारे ने पिपली साहब बेरी साहब किन्ने ही गुरुद्वारे ने सपूत ने सतगुरु ने दरख्तां नाल बहुत प्रेम बख्शिया भी ये मिठे हो जाए पानी का मिठे पानी के जल बोलियां बनाइया भी अगे करोगे मनुख बन तिन पशु पंखी सगल तुझे आराधते भाई इतने का असि आरती भी करते हाँ तो की कहते हैं आरती में गुरु कह रहे हो गगन में थाल रब चंद दीप है इतने तो कुदरत आरती कर रही है गुरु प्यारे हो यह ना सोचो कि मैं जोतों जगातियां से आरती होगी गुरु के सिख की आरती पुजारी की आरती च बहुत अंतर है गुरु का सिख जब आरती करता वो कहता मैं कुछ जोगा नहीं गुरु प्यारे हो यह तो संसार सृष्टि आरती हो रही है यह उन चिता है बड़ा अंतर है जो पुजारी आरती कर रहे हो मैं दीप जल रहे मैं जलाया है मैं बुझाते ने मैं आरती कर लगा असी करते हैं नहीं भाई इसकी आरती निरंतर चल रही है साढ़े जलाए दीप बुझ जाते हैं सानू फिर जगाने पैंदे ने उसकी आरती निरंतर चल रही है बलहारी कुदरत बस यह ना सोचियो भी असी आरती वह प्यारे सीगे मैं कहना साढ़े तो अगे सी जिन्होंने एक गुरुआं का जुड़े जिन्होंने दरख्तों को वढ़न ना दिता चिपको मूवमेंट पढ़े हो तुसी जिन्होंने बिश्नोई भी कहते हैं वो सिर्फ जीव जंतुआ पूजते ने वो मारन नहीं देते वो कहते हैं भाई इन्हों से रब बसता है वो साढ़े तो अगे ने क्यों क्योंकि अपनी जिम्मेवारी देखो साढ़े घर मैं थोड़ा जा इन प्रैक्टिकल लेना चाहना तुम अपने जीवन थोड़ा जा देखा करो साढ़े पिता जी सू समझा लगे कहते थे भाई तुम ब्रश कर लगते हो ना टूटी खोल देते हो तो उन्होंने कहना गुरविंदर सिंह डब्बा फड़ता है तू तो 10 बंदे नहा रहे टूथब्रश कर लगता है पानी बहुत कीमती है गुरु प्यारे जेड़ा जिन्हों कहते हैं फ्रैश वाटर
ਇਹਨੂੰ ਲਿਮਿਟਿਡ ਰਿਸੋਰਸ ਹੈ। ਅੱਜ ਪਾਣੀ ਪਿੱਛੇ ਲੜਾਈਆਂ ਹੋ ਰਹੀਆਂ ਸਟੇਟਾਂ ਦੇ ਵਿੱਚ, ਪਾਣੀ ਪਿੱਛੇ ਮਰ ਰਹੇ ਹਨ। ਅੱਜ ਅਸੀਂ ਪਾਣੀ ਜਿਹੜਾ ਕੁਦਰਤ ਦਾ ਵਸੇ ਸਾਨੂੰ ਬਖਸ਼ਿਆ ਹੋਇਆ ਸੀਗਾ ਉਰਿੰਦਰ ਗੁਰ ਸਨ, ਅਸੀਂ ਉਹਦੇ ਅੰਦਰ ਇਹੋ ਜਿਹਾ ਪ੍ਰਦੂਸ਼ਣ ਮਿਲਾਤਾ ਹੈ। ਬਠਿੰਡੇ ਦੀ ਧਰਤੀ 'ਚ ਜਿਹੜੇ ਵੀਰ ਮੇਰੇ ਪੰਜਾਬ 'ਚ ਆਏ ਉਹ ਸ਼ਾਇਦ ਜ਼ਿਆਦਾ ਦੱਸ ਸਕਦੇ ਨੇ, ਕੈਂਸਰ ਦੇ ਕੈਂਸਰ ਪਿੰਡ ਹੋ ਗਏ। ਇਹ ਸਾਡੀ ਦੇ ਅਸੀਂ ਆਪਣੇ ਗੁਰੂ ਕੇ ਸਿੱਖ ਦੱਸਦੇ ਹਾਂ ਪੰਜਾਬ 'ਚ ਵੀ, ਪੰਜਾਬ ਤਾਂ ਸਿੱਖੀ ਵਸਦੀ ਹੈ, ਪੰਜਾਬ ਨੰਬਰ 1 ਹੋਣਾ ਚਾਹੀਦਾ ਸੀ ਇਨਵਾਇਰਮੈਂਟ ਵਿੱਚ, ਅਸੀਂ ਉੱਥੇ ਕੈਂਸਰ ਲਿਆਏ। ਮੈਨੂੰ ਯਾਦ ਹੈ ਸਾਡੇ ਪਿੰਡਾਂ ਵਿੱਚ 30-35 ਫੁੱਟ ਤੇ 25 ਫੁੱਟ ਤੇ ਪਾਣੀ ਆ ਜਾਂਦਾ ਸੀ ਮਿੱਠਾ ਜਿਹਾ, ਹੁਣ 250 ਫੁੱਟ ਤੇ ਨਹੀਂ ਪਾਣੀ ਆਉਂਦਾ, 300 ਫੁੱਟ ਤੇ ਪਾਣੀ ਨਹੀਂ ਆਉਂਦਾ। ਉਹਦਾ ਕਾਰਨ ਕੀ ਹੈ? ਜਿਹੜਾ ਇਹ ਗੱਲ ਵੀਰ ਜੀ ਨੇ ਕਿਹਾ, ਗਾਂਧੀ ਸਾਨੂੰ ਵੱਧ ਚਾਹੀਦਾ, ਫਸਲਾਂ ਵੱਧ ਤੋਂ ਵੱਧ ਚਾਹੀਦੀਆਂ, ਝੋਨਾ ਵੱਧ ਤੋਂ ਵੱਧ ਚਾਹੀਦਾ, ਕਿਉਂਕਿ ਟਰੈਕਟਰ ਅਸੀਂ ਲਿਆ ਸਕੀਏ ਤੇ ਵਧੀਆ ਤੋਂ ਵਧੀਆ ਜੇ ਸਵਰਾਜ ਆ ਗਏ ਤੇ ਨਵਾਂ ਹੋਰ ਟਰੈਕਟਰ ਆ ਜਾਏ ਮੇਰੇ ਕੋਲ। ਇਹ ਗਾਂਧੀ ਦੀ ਪੂਜਾ ਚੱਲ ਰਹੀ ਹੈ, ਸਾਡੀ ਅਕਾਲ ਮੂਰਤ ਜਿਹਨੂੰ ਅਸੀਂ ਆਦ ਸੱਚ ਕਹਿ ਰਹੇ ਹਾਂ, ਉਹਦੇ ਗੁਰਾਂ ਨਾਲ ਨਹੀਂ ਜੁੜ ਰਹੇ। ਗੁਰੂ ਪਿਆਰੇ, ਮੈਂ ਫਿਰ ਵਾਰ ਵਾਰ ਕਹਿ ਰਿਹਾ ਵੀ ਅਸੀਂ ਪ੍ਰੈਕਟੀਕਲੀ ਦੇਖੀਏ ਆਪਾਂ ਜੀਵਨ ਕਿੰਨਾ ਜੀ ਰਹੇ ਹਾਂ। ਅਸੀਂ ਕਹਿੰਦੇ ਹਾਂ ਧਰਤੀ ਦੇ ਉੱਤੇ ਲੈਂਡਰ ਪਾਉਣਾ, ਗ੍ਰੰਥ ਜਮ੍ਹਾਂ ਨਹੀਂ ਸੋਚਦੇ, ਪੜ੍ਹ ਦੇ ਕੇ ਰੱਖ ਦਿੰਦੇ ਹਾਂ, ਵਧਾਈ ਜਾ ਰਹੇ ਹਾਂ ਕੰਕਰੀਟ ਨੂੰ। ਜਿਹੜੇ ਗੁਰੂ ਕੇ ਸਿੱਖਾਂ ਨੇ ਇਹ ਭਾਈ ਪਹਿਲੋਂ ਸਭ ਤੋਂ ਪਹਿਲੋਂ ਇਹ ਗੁਰਸਿੱਖ ਨੇ ਜਿਹਨਾਂ ਨੇ ਕਿਹਾ ਭਾਈ ਰਿਨਿਊਏਬਲ ਅੱਜ ਚੱਲ ਰਹੀ ਹੈ, ਕੂੜਾ ਕਰਕਟ ਨੂੰ ਕਿਸ ਤਰ੍ਹਾਂ ਯੂਜ਼ ਕਰੀਏ। ਅੱਜ ਤਾਂ ਕਹਿੰਦੇ ਵੀ ਕੂੜਾ ਕਰਕਟ ਨੂੰ ਪਾਤਾ, ਬੜਾ ਪਿਆਰਾ ਖਿਆਲ ਹੈ, ਬੋਧਿਕ ਵਿਚਾਰ ਹੈ। ਮੈਂ ਸਮਾਂ ਵੀਰ ਜੀ ਥੋੜ੍ਹਾ ਜਿਹਾ 2-3 ਮਿੰਟ ਲੈਣਾ ਚਾਹਾਂਗਾ, ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਜਦ ਤੱਕ ਅਸੀਂ ਪ੍ਰੈਕਟੀਕਲ ਨਹੀਂ ਅਪਲਾਈ ਕਰਾਂਗੇ ਗੁਰੂ ਦੇ ਜੀਵਨ ਦੀਆਂ ਗੱਲਾਂ ਨੂੰ, ਅਸੀਂ ਭੁਲੇਖੇ ਭਰਮਾਂ 'ਚ ਹੀ ਰਹਿ ਜਾਂਗੇ। ਅਸੀਂ ਕਹਾਂਗੇ ਭਾਈ ਸਿਰ ਨਿਵਾਏ, ਹਿਰਦੇ ਨੂੰ ਸੁੱਧ ਹੈ, ਅੰਦਰ ਤਾਂ ਉਦੋਂ ਹੀ ਚਲੀ ਜਾ ਰਹੇ, ਸਿਰ ਨਿਵਾਈ ਜਾ ਰਹੇ ਹਾਂ ਆਪਾਂ। ਸਿਰ ਨਿਵਾਉਣ ਦਾ ਮਤਲਬ ਹੈ ਮੱਤ ਇੱਥੇ ਛੱਡ ਕੇ ਗੁਰਮਤ ਲੈ ਕੇ ਜਾਣੀ। ਗੁਰੂ ਪਿਆਰਿਓ, ਗੁਰੂ ਕੇ ਗੁਣ ਲੈ ਕੇ ਜਾਣੇ, ਉਹ ਗੁਰੂ ਦੀ ਬਖਸ਼ਿਸ਼ ਨਾਲ ਆਣਗੇ, ਔਰ ਉਹ ਇੱਥੋਂ ਸਿੱਖਿਆ ਲੈ ਕੇ ਫਿਰ ਇਹ ਸੰਸਾਰ ਜਿਹੜਾ ਜਗਤ ਹੈ ਉੱਥੋਂ ਦੇਖਣਾ ਹੈ ਵੀ ਕਿਸ ਤਰ੍ਹਾਂ ਭਾਈ ਗੁਰੂ ਕਿਸ ਤਰ੍ਹਾਂ ਮਨਾਉਣਾ ਹੈ। ਪਵਨ ਗੁਰੂ ਹੈ ਜਿਵੇਂ ਸਵਾਸ ਸਵਾਸ, ਮਾੜਾ ਜਿਹਾ ਆਪਣਾ ਸਾਹ ਰੋਕ ਕੇ ਪ੍ਰੈਕਟੀਕਲ ਕਰਕੇ ਦੇਖ ਲਓ, 1 ਮਿੰਟ ਦੇ ਵਿੱਚ ਨਾ ਕੋਈ ਤੁਹਾਡਾ ਫੜ ਜਾਏ, ਭਾਵੇਂ ਮਾਂ ਪਿਓ ਵੀ ਫੜ ਰਹੇ ਹੋਣ, ਬਹੁਤ ਪਿਆਰ ਕਰਦੀ ਹੈ ਮਾਂ। ਮਾਂ ਜਦੋਂ ਨੱਕ ਬੰਦ ਕਰਦੇ ਨਾ, ਮੂੰਹ ਬੰਦ ਕਰਦੇ ਤੇ ਬੱਚਾ ਉਹਨੂੰ ਵੀ ਲੱਤਾਂ ਮਾਰਨ ਲੱਗ ਜਾਏਗਾ, ਕਹਿੰਦਾ ਮਾਂ ਮੈਨੂੰ ਸਾਹ ਲੈ ਲੈਂਦੇ। ਭਾਈ ਗੁਰੂ ਨਾਲ ਇੱਦਾਂ ਚੇਤਦੇ ਹੋ, ਦਰਖਤਾਂ ਨੂੰ ਜਦੋਂ ਤੁਸੀਂ ਦੇਖਦੇ ਹੋ ਉਹਨਾਂ ਦੇ ਗੁਣ ਯਾਦ ਆਉਂਦੇ ਨੇ, ਪਾਣੀ ਨੂੰ ਜਦੋਂ ਦੇਖਦੇ ਹੋ ਉਹ ਤੁਹਾਨੂੰ ਲੱਗਦਾ ਹੈ ਗੁਣਾਂ ਵਾਲਾ, ਇਹ ਗੁਣਾਂ ਨੂੰ ਚਿਤਾਰਨਾ ਹੈ ਭਾਈ ਪਹਿਲੋ। ਇਹਨਾਂ ਨੇ ਰਿਨਿਊਏਬਲ ਜਿਹਨੂੰ ਅੱਜ ਅੰਗਰੇਜ਼ੀ 'ਚ ਕਹਾਂਗੇ, ਕਿੱਦਾਂ ਅਸੀਂ ਰਿਸੋਰਸ ਨੂੰ ਦੁਬਾਰਾ ਯੂਜ਼ ਕਰ ਸਕਦੇ ਹਾਂ। ਕੋਈ ਸਮਾਂ ਸੀਗਾ ਪਿੰਡਾਂ ਦੇ ਵਿੱਚ ਹਰ ਚੀਜ਼ ਵਰਤੀ ਜਾਂਦੀ ਸੀਗੀ, ਹਰ ਚੀਜ਼, ਜੇ ਜਾਨਵਰ ਵੀ ਮਰਦਾ ਸੀ ਜਨੌਰ ਉਹਦੇ ਵੀ ਚੰਮ ਵਰਤ ਲੈਂਦੇ ਸੀਗੇ, ਜੇ ਕੋਈ ਵੀ ਚੀਜ਼ ਸੀਗੀ ਭਾਵੇਂ ਰੋਹੀ ਭਾਵੇਂ ਕੁਛ, ਉਹ ਸਾਰਾ ਇੱਕ ਸਾਈਕਲ ਸੀਗਾ, ਈਕੋ ਸਾਈਕਲ ਸੀ, ਉਹ ਖਤਮ ਹੋ ਗਿਆ। ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਯੂਨੈਸਕੋ ਨੇ ਕੀਤੀ ਸਟੱਡੀ, ਇੱਲਾਂ ਨਹੀਂ ਦਿੰਦੀਆਂ, ਚੀਲਾਂ ਇੱਲਾਂ ਸਭ ਖਤਮ ਹੋ ਗਈਆਂ ਨੇ, ਵਲਚਰ ਜਿਹੜੀਆਂ ਕਹਿੰਦੇ ਸੀਗੇ ਕਿਉਂ, ਉਹ ਕਹਿੰਦੇ ਸਟੱਡੀ ਕੀਤੀ ਕਹਿੰਦੇ ਦਿਸਦੀਆਂ ਕਿਉਂ ਨਹੀਂ, ਉਹ ਕਹਿੰਦੇ ਪਤਾ ਲੱਗੇ ਡੰਗਰ ਨੂੰ ਜਿਹੜੀਆਂ ਆਪਣੇ ਆਪ ਖਾਂਦੀਆਂ ਸੀ, ਪਤਾ ਲੱਗੇ ਡੰਗਰ ਖਾ ਕੇ ਮਰਦੀਆਂ ਨੇ, ਉਹ ਕਹਿੰਦੇ ਡੰਗਰ ਖਾ ਕੇ ਕਿਉਂ ਮਰਦੀਆਂ, ਕਿਉਂਕਿ ਡੰਗਰ ਜਿਹੜੀ ਕਣਕ ਖਾ ਰਿਹਾ ਹੈ ਉਹਦੇ ਅੰਦਰ ਇੰਨਾ ਕੈਮੀਕਲ ਵੱਧ ਗਿਆ ਹੈ ਕਿ ਉਹਦੇ ਕਰਕੇ ਉਹ ਮਰਦੀਆਂ ਨੇ। ਜਦੋਂ ਤੁਸੀਂ ਪੰਛੀ ਦੇਖਦੇ ਹੋਗੇ ਉਹ ਨਹੀਂ ਦਿਸਦੇ, ਕਿਉਂ ਨਹੀਂ ਦਿੰਦੇ ਗੁਰੂ ਪਿਆਰਿਓ? ਅਸੀਂ ਆਪਣੇ ਬੱਚਿਆਂ ਵਾਸਤੇ ਖੁਦ ਕੈਂਸਰ ਬੀਜ ਰਹੇ ਹਾਂ ਲਾਲਚ ਦੇ ਵਿੱਚ, ਕਿਉਂ? ਕਿਉਂਕਿ ਅਸੀਂ ਗੁਰੂ ਨਾਲ ਟੁੱਟੇ ਹੋਏ ਹਾਂ। ਗੁਰੂ ਤੁਹਾਨੂੰ ਸੋਚ ਹੀ ਦਿੰਦਾ ਹੈ ਪੂਰਾ ਅਨੰਦ ਦੇ ਦੀ, ਕਿਉਂ ਅਸੀਂ ਕਹਿੰਦੇ ਹਾਂ ਭਾਈ ਤਨ ਨੂੰ ਦੁੱਖ ਆ ਰਿਹਾ, ਤਨ ਨੂੰ ਵੀ ਤਾਂ ਹੀ ਦੁੱਖ ਆ ਰਿਹਾ ਗੁਰੂ ਪਿਆਰਿਓ, ਕਿਉਂਕਿ ਅਸੀਂ ਗੁਰੂ ਨੂੰ ਨਹੀਂ ਇਰਾਦ ਰਹੇ, ਉਹਦੇ ਗੁਣਾਂ ਨੂੰ ਨਹੀਂ ਇਰਾਦ ਰਹੇ, ਸਾਡਾ ਬੈਲੈਂਸ ਟੁੱਟਿਆ ਹੋਇਆ ਜੀ। ਇਸ ਗੱਲ ਨੂੰ ਸਮਝਿਓ, ਜਿਹੜੇ ਮੇਰੇ ਵੀਰ ਡਾਕਟਰ ਨੇ ਫਿਜ਼ੀਸ਼ੀਅਨ ਨੇ ਉਹ ਵੀ ਤੁਹਾਨੂੰ ਦੱਸਦੇ ਨੇ, ਸਟ੍ਰੈਸ ਵੱਧ ਰਿਹਾ ਹੈ, ਲਾਈਫ ਸਟਾਈਲ ਸਾਡਾ ਚੇਂਜ ਹੋ ਚੁੱਕਾ ਹੈ, ਔਰ ਸਟ੍ਰੈਸ ਇਜ਼ ਦ ਕਾਜ਼ ਆਫ ਆਲਮੋਸਟ ਆਲ ਦ ਡਿਜ਼ੀਜ਼, ਸਾਡੀ ਇਮਿਊਨਿਟੀ ਸਿਸਟਮ ਖਤਮ ਹੋਇਆ। ਨਹੀਂ ਤਾਂ ਪਰਮਾਤਮਾ ਨੇ ਸਰੀਰ ਨੂੰ ਇੰਨਾ ਕੁ ਵਧੀਆ ਜੀਵਨ ਦਿੱਤਾ, ਸਿਸਟਮ ਦਿੱਤਾ ਕਿ ਛੋਟੀ ਮੋਟੀ ਬਿਮਾਰੀ ਨੂੰ ਤਾਂ ਆਪ ਹੀ ਕਰ ਲੈਂਦਾ, ਤੇ ਵੱਡੀਆਂ ਬਿਮਾਰੀਆਂ ਆਉਂਦੀਆਂ ਨੀ। ਜਿਹੜੇ ਜੀਵਨ ਸਾਦਾ ਜੀਵਨ, ਜਿਹੜਾ ਜੀਵਨ ਜਿਹਦੇ ਅੰਦਰ ਜਿਹਨੂੰ ਹੁਣ ਅੱਜ ਕੱਲ੍ਹ ਔਰਗੈਨਿਕ ਫਾਰਮਿੰਗ ਕਹਿਣ ਲੱਗ ਪਏ ਨੇ, ਵੀ ਖਾਦਾਂ ਉਹ 10 ਗੁਣਾ ਵਿਕ ਰਹੀਆਂ ਨੇ, ਮਹਿੰਗੀਆਂ ਨੇ, ਇਹ ਪੜ੍ਹੋ ਤੁਸੀਂ। ਇਹ ਗੁਰੂ ਕੇ ਪਿਆਰੇ ਉਹ ਨੇ ਜਿਹਨਾਂ ਨੇ ਸਾਨੂੰ ਜੀਵਨ ਜਾਚ ਸਿਖਾਈ ਹੈ ਵੀ ਅਸੀਂ ਜਿਉਣਾ ਕਿੱਦਾਂ ਹੈ। ਗੁਰੂ ਹਰ ਰਾਏ ਜੀ ਵਾਸ ਦਾ ਫਸਟ ਵਨ ਇਨ ਇੰਡੀਆ, ਪਹਿਲੇ ਸਾਡੇ ਹਿੰਦੁਸਤਾਨ ਦੁਨੀਆ ਦੇ ਵਿੱਚ ਸੀਗੇ ਜਿਹਨਾਂ ਨੇ ਗਾਰਡਨ ਬਣਾਏ, ਜਾਨਵਰ ਜਿਹੜੇ ਸੀ ਉਹਨਾਂ ਵਾਸਤੇ ਜਿਹਨੂੰ ਅਸੀਂ ਕਹਿੰਦੇ ਨੇ ਵੈਟਨਰੀ ਹੋਸਪਿਟਲ ਬਣਾਏ। ਇਹ ਆਪਾਂ ਨੂੰ ਪਤਾ ਹੀ ਨਹੀਂ ਸਾਡਾ ਗੁਰੂ ਕੀ ਕਰ ਰਿਹਾ, ਬੰਦਿਆਂ ਨੂੰ ਤਾਂ ਛੱਡੋ ਜਾਨਵਰਾਂ ਨੂੰ ਵੀ ਜਿਹੜੇ
ਲੱਤਾਂ ਟੁੱਟੀਆਂ ਹੁੰਦੀਆਂ ਸੀ, ਚੀੜੀਆਂ ਨੂੰ, ਬਾਜਾਂ ਨੂੰ, ਉਹਨਾਂ ਨੂੰ ਉੱਥੇ ਲਿਆਉਂਦੇ ਸੀ। ਇਹ ਪਹਿਲਾਂ ਕਰਤਾਰਪੁਰ ਵਿੱਚ ਪੂਰੇ ਹਿੰਦੁਸਤਾਨ ਪੂਰੇ ਦੁਨੀਆਂ 'ਚ ਪਹਿਲਾ ਵੈਟਨਰੀ ਹਾਸਪਿਟਲ ਗੁਰੂ ਹਰਿਰਾਏ ਜੀ ਨੇ ਖੋਲਿਆ, ਪਹਿਲਾ ਜਿਹਨੂੰ ਅਸੀਂ ਬੋਟੈਨੀਕਲ ਗਾਰਡਨ ਕਹਿੰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਹਰਬਲ ਮੈਡੀਸਨ, ਉਹ ਗੁਰੂ ਸਾਹਿਬ ਨੇ ਗੁਰੂ ਹਰਿਰਾਏ ਜੀ ਦੀ ਦੇਣ ਹੈ। ਇਹ ਗੁਰੂ ਦੀਆਂ ਦਾਤਾਂ ਨੇ, ਇਹ ਸਾਨੂੰ ਜਾਚ ਸਿਖਾ ਰਹੇ ਨੇ, ਜੀਵਨ ਜੀ ਕੇ ਗੁਰੂ ਨੇ ਦੱਸਿਆ। ਇਹ ਨਹੀਂ ਕਹਿ ਦਿੰਦੇ ਅਸੀਂ ਸਰਪੰਚ ਦਾਨੀ, ਜੀਵਨ ਜੀ ਕੇ ਦੱਸਿਆ ਭਾਈ ਔਰੰਗਜ਼ੇਬ, ਜੇ ਤੂੰ ਅੱਜ ਵੀ ਵਾਪਸ ਆਉਣਾ ਚਾਹੁੰਦਾ ਅਸੀਂ ਤੈਨੂੰ ਫਿਰ ਵੀ ਭੁੱਲਾਂ ਤੇਰੀਆਂ ਬਖਸ਼ ਦਾਂਗੇ, ਸਾਨੂੰ ਪ੍ਰੇਮ ਹੈ, ਤੂੰ ਭਟਕਿਆ ਹੋਇਆ। ਇਹ ਦਰਖਤ ਦੇ ਗੁਣ ਨੇ ਮੇਰੇ ਗੁਰੂ ਚ, ਉਹ ਮੇਰੇ ਗੁਰੂ ਦੇ ਚਾਰ ਸੁੱਖ ਸਹਿਜ ਜਾਂਦੇ ਲੈ ਲੈਂਦਾ, ਗੁਰੂ ਫਿਰ ਵੀ ਉਹਨੂੰ ਬਖਸ਼ਣ ਨੂੰ ਤਿਆਰ। ਇਹ ਦਰਖਤ ਦੇਵੀ ਗੁਣ ਨੇ ਮੇਰੇ ਗੁਰੂ ਦੇ ਚ, ਇਹ ਗੱਲਾਂ ਨੀ, ਇਹ ਗੁਣ ਕਿੱਦਾਂ ਬਣ ਕੇ ਗੁਰੂ ਦੇ ਪੈ ਰਹੇ ਹੋ? ਜਦੋਂ ਅਸੀਂ ਕੁਦਰਤ ਬਲਹਾਰੀ ਕੁਦਰਤ ਵਸਿਆ ਉਹਨੂੰ ਅਸੀਂ ਉਹਦੇ ਗੁਣ ਦੇਖਾਂਗੇ, ਇੱਕ ਗੁਣ ਨੀ ਬੇਅੰਤ ਗੁਣ ਨੇ, ਮੈਂ ਫਿਰ ਕਹਿ ਰਿਹਾ ਇੱਕ ਨਾਲ ਨੀ ਬੇਅੰਤ ਨਾਲ ਜੁੜਨਾ, ਪਰ ਇੱਕ ਤੋਂ ਸ਼ੁਰੂਆਤ ਕਰੀਏ ਆਪਾਂ। ਆਪਾਂ ਇਹੀ ਕਹਿ ਲਈਏ ਵੀ ਹਾਂ ਅਸੀਂ ਜਦੋਂ ਗੁਰਦੁਆਰੇ ਚ ਆਉਂਦੇ ਹਾਂ ਅਸੀਂ ਡਿਸਪੋਜ਼ੇਬਲ ਪਲਾਸਟਿਕ ਨੀ ਯੂਜ ਕਰਨਾ। ਪਲਾਸਟਿਕ ਇੰਨਾ ਕਿਹਾ, ਹੁਣ ਤਾਂ ਸਰਕਾਰ ਵੀ ਕਹਿੰਦੀ ਭਾਈ ਪਲਾਸਟਿਕ ਉੱਤੇ ਟੈਕਸ ਜ਼ਿਆਦਾ ਲਾਤਾ। ਸੋਚਣ ਦੀਆਂ ਗੱਲਾਂ ਨੇ, ਗੁਰਦੁਆਰਿਆਂ 'ਚ ਅਸੀਂ ਪਲਾਸਟਿਕ ਬੰਦ ਕਰ ਦਈਏ, ਅਸੀਂ ਬਾਹਰ ਇਹ ਮੁਹਿੰਮ ਚਲਾਈ, ਕਈ ਗੁਰਦੁਆਰਿਆਂ ਵਿੱਚ ਪਲਾਸਟਿਕ ਬੰਦ ਹੋ ਗਿਆ। ਇਹਨਾਂ ਨੂੰ ਚੰਗਾ, ਜਿਹੜੇ ਸਾਡੇ ਪੱਤਲ ਸੀ ਨਾ ਉਹ ਬਹੁਤ ਵਧੀਆ ਸੀ, ਸਾਡੇ ਬਜ਼ੁਰਗ ਭਾਵੇਂ ਉਹ ਇੰਨੇ ਗੱਲਾਂ ਨਹੀਂ ਸੀ ਕਰਦੇ, ਮੈਂ ਕਹਿੰਦਾ ਸਾਡੇ ਤੋਂ ਬਹੁਤ ਅੱਗੇ ਸੀ, ਜੀਵਨ ਦੇ ਗੁੜੇ ਹੋਏ ਸੀ। ਉਹ ਪੱਤੇ ਰਿਨਿਊਏਬਲ, ਪਲਾਸਟਿਕ ਖਤਮ ਹੀ ਨਹੀਂ ਹੋ ਰਿਹਾ, ਧਰਤੀ ਨੂੰ ਖਰਾਬ ਕਰ ਰਹੇ। ਅਸੀਂ ਇਹ ਪਲੈਜ ਲਈਏ, ਇਹ ਕੌਲ ਲਈਏ ਗੁਰੂ ਦੇ ਅੱਗੇ ਕਿ ਘੱਟੋ ਘੱਟ ਗੁਰੂ ਕੇ ਸਿੰਘ ਗੁਰਦੁਆਰਿਆਂ 'ਚ ਆਈਡੀਅਲ ਥਾਂ ਹੋਏਗੀ ਜਿੱਥੋਂ ਸਿੱਖ ਸਿੱਖ ਕੇ ਜਾਏਗਾ, ਇੱਥੇ ਅਸੀਂ ਪਲਾਸਟਿਕ ਨਹੀਂ ਵਰਤਣਾ। ਅਸੀਂ ਜਦੋਂ ਨਗਰ ਕੀਰਤਨ ਕੱਢਦੇ ਨੇ, ਲੋਕੀ ਕਹਿਣ ਨਗਰ ਕੀਰਤਨ ਇਸ ਤਰ੍ਹਾਂ ਦੇ ਚਾਰ ਥਾਂ ਥਾਂ ਤੇ ਜਿੱਥੇ ਦਰਖਤ ਲਾ ਦੇਣੇ, ਅਸੀਂ ਦਰਖਤ ਲਾ ਦੇਣੇ, ਉਹਨੂੰ ਮਟੀਰੀਅਲ ਕਰਨਾ, ਕਹਿਣ ਵਾਹ ਵਾਹ ਗੁਰੂ ਕੇ ਸਿੱਖ ਨਿਕਲੇ ਸੀ ਇੱਥੇ ਦਰਖਤ ਆ ਗਏ, ਜਿੱਥੇ ਗੁਰੂ ਦਾ ਸਿੱਖ ਨਿਕਲੇ ਇੰਨੀ ਸਫਾਈ ਹੋ ਜਾਏ ਕਿ ਬਾਅਦ ਹੀ ਤੁਸੀਂ ਨਗਰ ਕੀਰਤਨ ਰੋਜ਼ ਕੱਢਿਆ ਕਰੋ, ਅੱਜ ਦੇਖਿਆ ਕਰੋ ਕੀ ਹਾਲ ਕਰ ਦਿੰਦੇ ਸੀ। ਗੁਰਬਾਣੀ ਕਰਦੇ ਹੋਏ ਗੁਰੂ ਕੇ ਸਿੱਖ ਜਾਣ ਤੇ ਪਿੱਛੇ ਲੋਕੀ ਕਹਿਣ ਗੰਦ ਪੈ ਰਿਹਾ ਗੁਰੂ ਪਿਆਰਿਓ, ਸੋਚ ਕੇ ਦੇਖਿਓ ਮਨ ਵਿੱਚ, ਮੈਂ ਨਹੀਂ ਕੁਛ ਕਹਿੰਦਾ, ਸੋਚ ਕੇ ਦੇਖਿਓ ਆਪਣੇ ਮਨ। ਅਸ ਸਾਡੇ ਹਾਲਾਤ ਨੇ ਵੀ ਟੈਕਸ ਲਾਏ ਜਾਂਦੇ ਨੇ, ਕਹਿੰਦੇ ਨੇ ਵੀ ਨਾ ਹੀ ਨਿਕਲਣ, ਪਰੇਸ਼ਾਨੀਆਂ ਕਰ ਦਿੰਦੇ ਹਾਂ ਆਪਾਂ। ਸਾਡਾ ਤਾਂ ਇੱਦਾਂ ਦਾ ਅਰੇਂਜਮੈਂਟ ਹੋਏ ਵੀ ਟ੍ਰੈਫਿਕ ਪੁਲਿਸ ਨਾ ਇਦਾਂ ਕਰ ਸਕੇ, ਅਸੀਂ ਕਹੀਏ ਵੀ ਹਾਂ ਵੀ ਗੁਰੂ ਕੇ ਸਿੱਖ ਜਦੋਂ ਨਿਕਲਦੇ ਪਰੇਸ਼ਾਨੀ ਨਹੀਂ ਹੁੰਦੀ, ਸਾਡਾ ਆਨੰਦ ਆ ਜਾਂਦਾ। ਇੱਦਾਂ ਦੀ ਸੋਚ ਗੁਰੂ ਸਾਨੂੰ ਦੇ ਰਿਹਾ, ਇੱਦਾਂ ਦੀ ਜੀਵਨ ਜਾਚ ਸਾਨੂੰ ਦੇ ਰਿਹਾ ਹੈ। ਗੁਰੂ ਪਾਤਸ਼ਾਹ ਰਹਿਮਤ ਕਰਨ, ਈਕੋ ਸਿੱਖਸ ਵੀਰ ਜੀ ਜਿਹੜੇ ਸਾਡੇ ਸਵਰਨ ਸਿੰਘ ਵੀਰ ਜੀ, ਇਹ ਇੱਥੇ ਦਾ ਆਂਧਰਾ ਪ੍ਰਦੇਸ਼ ਦੇ ਪੂਰੇ ਔਰਗਨਾਈਜ਼ ਕਰਦੇ ਨੇ, ਬਹੁਤ ਗੁਰਮੁਖ ਪਿਆਰੇ ਨੇ। ਇਹਨਾਂ ਦਾ ਫੋਨ ਆਇਆ ਵੀਰ ਜੀ ਵੀ ਆਪਾਂ ਕੁਛ ਕਰੀਏ। ਜਿਹੜੇ ਸਾਡੇ ਪ੍ਰਬੰਧਕ ਵੀਰ ਨੇ, ਸੇਵਾਦਾਰ ਵੀਰ, ਬਹੁਤ ਹੀ ਪਿਆਰੇ ਨੇ, ਇਹਨਾਂ ਨੂੰ ਜਦੋਂ ਵੀ ਕੋਈ ਇਹੋ ਜਿਹੇ ਸੁਜੈਸ਼ਨਾਂ ਆਉਂਦੀਆਂ ਨੇ, ਸੁਝਾਅ ਆਉਂਦੇ ਨੇ, ਇੱਕਦਮ ਜਿਵੇਂ ਅੱਜ ਵੀਰ ਜੀ ਆਏ, ਮੇਰਾ ਖਿਆਲ ਉਹਨਾਂ ਨੂੰ ਨਹੀਂ ਸੀ ਪਤਾ ਹੋਣਾ ਹੈ, ਫਿਰ ਵੀ ਕੁਝ ਗੁਰਮੁਖ ਪਿਆਰ ਆਉਂਦਾ। ਇਹ ਜਿਹੜੀ ਪ੍ਰਬੰਧਕ ਸੇਵਾਦਾਰ ਕਮੇਟੀ ਹੈ ਬਹੁਤ ਉਤਸ਼ਾਹ ਦਿਖਾਉਂਦੀ ਹੈ ਵੀ ਹਾਂ ਵੀ ਗੁਰੂ ਦੇ ਨਾਲ ਜੋ ਵੀ ਸਾਨੂੰ ਜੋੜ ਸਕੇ ਅਸੀਂ ਜੋੜੀਏ, ਤੇ ਇਹ ਜਿਹੜੇ ਵੀਰ ਨੇ ਈਕੋ ਸਿੱਖ ਸਾਰੇ, ਕਿ ਆਪਾਂ ਸਾਰੇ ਬਣੀਏ ਗੁਰੂ ਪਿਆਰਿਓ। ਇਹ ਕੋਈ ਜਥੇਬੰਦੀ ਇੱਕ ਧੜਾ ਨਹੀਂ ਹੈ, ਇਹ ਸਾਰਿਆਂ ਦਾ ਹੈ, ਇਹ ਗੁਰਸਿੱਖਾਂ ਦੀ ਹੈ, ਇਹ ਸਾਡਾ ਕਹਿ ਲਓ ਵੀ ਨਿਤਾ ਪ੍ਰਤੀ ਜਿਹੜਾ ਹੈ ਵੀ ਪਾਣੀ ਕਿਸ ਤਰ੍ਹਾਂ ਘਰ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਨੇ ਉਹ ਵੀ ਆਪਾਂ ਕਰ ਸਕੀਏ, ਵੀ ਪਾਣੀ ਨੂੰ ਅਸੀਂ ਖਰਾਬ ਨਾ ਕਰੀਏ, ਟੂਟੀਆਂ ਚਲਾ ਕੇ ਨਾ ਰੱਖੀਏ, ਇਹ ਸਾਡੀ ਜ਼ਿੰਮੇਵਾਰੀਆਂ ਨੇ। ਦਰਖਤਾਂ ਨੂੰ ਲਾਈਏ, ਘੱਟੋ ਘੱਟ ਹਰ ਜਿਹਦਾ ਬੱਚਿਆਂ ਦਾ ਅਸੀਂ ਬਰਥਡੇ ਮਨਾਉਂਦੇ ਹਾਂ, ਕਿਆ ਕਰੀਏ ਭਾਈ ਜਨਮਦਿਨ ਮਨਾਉਣਾ, ਇੱਕ ਦਰਖਤ ਲਾ ਦਈਏ, ਤੇਰਾ ਦਰਖਤ ਹੈ ਭਾਈ ਤੂੰ ਪਾਣੀ ਦੇ। ਇੱਦਾਂ ਛੋਟੀਆਂ ਛੋਟੀਆਂ ਬੱਚੇ ਵੀ ਜੁੜਨਗੇ, ਇੱਦਾਂ ਦੀਆਂ ਪ੍ਰੈਕਟੀਕਲ ਗੱਲਾਂ ਕਰੀਏ। ਹਰ ਗੁਰਪੁਰਬ ਤੇ ਅਸੀਂ ਕਹੀਏ ਵੀ ਇੱਕ ਦਰਖਤ ਲਾ ਕੇ ਆਉਣਾ। 1999 ਵਿੱਚ ਇੰਗਲੈਂਡ ਦੇ ਵਿੱਚ ਉਹਨਾਂ ਨੇ ਉੱਥੇ ਦੇ ਗੁਰਮੁਖਾਂ ਨੇ ਬਕਾਇਦਾ ਜ਼ਮੀਨ ਲੈ ਕੇ ਖਾਲਸਾ ਗੁਰਡਸ ਕਹਿ ਕੇ, ਮਤਲਬ ਕਿ ਗੁਰੂ ਵਾਟਿਕਾ, ਸਿੱਖਾਂ ਦੀ ਵਾਟਿਕਾ ਬਣਾ ਲਈ। ਇੱਦਾਂ ਦੇ ਕਾਨਸੈਪਟ ਲੈ ਕੇ ਆਈਏ, ਅਸੀਂ ਕੰਕਰੀਟ ਤਾਂ ਬਹੁਤ ਬਣਾ ਦੇ, ਇੱਦਾਂ ਲੈ ਕੇ ਆਈਏ ਆਂਧਰਾ ਦੀ ਹੈਦਰਾਬਾਦ ਦੀ ਜ਼ਮੀਨ ਲੈ ਕੇ 5 ਏਕੜ ਗੁਰੂ ਨਾਨਕ ਵਾਟਿਕਾ ਬਣਾ ਦੀ। ਕਮਾਲ ਹੈ, ਦੇਖੋ ਗੁਰੂ ਪਿਆਰੇ ਦੁਨੀਆਂ ਆਏ ਕੇ ਵੀ ਆਹ ਆਹ ਸਾਰਿਆਂ ਵਾਸਤੇ ਵੀ ਇੱਦਾਂ ਦਰਖਤ ਲੱਗਦੇ ਨੇ, ਇੱਦਾਂ ਸੰਭਾਲ ਹੁੰਦੀ ਹੈ। ਉੱਥੇ ਫਿਰ ਆਪਣਾ ਬਸੰਤ ਦੀ ਰਾਤ 'ਚ ਕੀਰਤਨ ਹੋਣ, 12 ਮਾਹ ਪੜੇ ਜਾਣ, ਦੇਖੋ ਗੁਰੂ ਪਿਆਰਿਓ ਇਹ ਸਾਨੂੰ ਹਾਰਮੋਨੀ 'ਚ ਗੁਰੂ ਸਾਹਿਬ ਨੇ ਰੱਖਿਆ। 12 ਮਾਹ ਦਾ ਜੋੜ ਤਾਂ ਕਹਿੰਦੇ ਜਿਵੇਂ ਬਾਹਰ ਰੂਟਾਂ ਚੱਲਦੀਆਂ ਉਹ ਅੰਦਰ ਚੱਲਦੀਆਂ, ਪਰ ਜੇ ਅਸੀਂ ਬਾਹਰ ਅੱਖਾਂ ਮੀਚ ਕੇ ਐਂ ਸੋਚਦੇ ਨਾ ਭਾਈ ਵੀ ਆਟਾ ਆਪਣੇ ਆਪ ਆ ਗਿਆ, ਅੱਜ ਕੱਲ੍ਹ ਤਾਂ ਲੈ ਕੇ ਆ ਜਾਂਦਾ ਉਹ ਪਹਿਲੇ ਹੀ ਕਣਕ ਨੂੰ ਪੀਸ ਕੇ,
ਤੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਪੈਕਟ ਸੇ ਮਿਲਤਾ ਹੈ ਉਹ ਤੋਂ ਗ੍ਰੋਸਰੀ ਸਟੋਰ ਯਹਾਂ ਸੇ ਸੁਪਰ ਬਾਜ਼ਾਰ ਕੋ ਪਤਾ ਨਹੀਂ ਵੀ ਕਿਸਾਨ ਜਿਹੜਾ ਮੁੱਢਾ ਕਿੱਦਾਂ ਆਉਂਦਾ ਹੈ ਕਿੱਦਾਂ ਵਾਹੀ ਕਰਦਾ ਹੈ ਜਦੋਂ ਲੈ ਕੇ ਜਾਵਾਂਗੇ ਤਦ ਪਤਾ ਲੱਗੇਗਾ ਵੀ ਹਾਂ ਮੁੱਲ ਕੀ ਹੈ ਕੁਦਰਤ ਕਿਸ ਤਰ੍ਹਾਂ ਇੱਕ ਸਿੱਟੇ ਤੋਂ ਕਿੰਨੇ ਕਰ ਦਿੰਦੀ ਹੈ ਇੱਕ ਬੀਜ ਤੋਂ ਕਿੱਡੇ ਬੀਜ ਦੇ ਵਿੱਚ ਇੱਕ ਬੀਜ ਚ ਕਿੱਡੇ ਫਲ ਆ ਜਾਂਦੇ ਨੇ ਇਹਨਾਂ ਨੂੰ ਲੈ ਕੇ ਚੱਲੀਏ ਦਿਖਾਈਏ ਫਿਰ ਪਤਾ ਲੱਗੇਗਾ ਨਹੀਂ ਤਾਂ ਇਹੀ ਲੱਗੇਗਾ ਵੀ ਹਾਂ ਵੀ ਆਪ ਵੀ ਗੱਡੇ ਕਟਾਏ ਤਾਂ ਗਨੇਰੀਆਂ ਵੀ ਪਲਾਸਟਿਕ ਚ ਆਉਣ ਲੱਗ ਗਈਆਂ ਮੈਂ ਪਿਛਲੇ ਵਾਰੀ ਗਿਆ ਸੀ ਸਟੋਰ ਮੈਂ ਲਿਆ ਵੀ ਛੱਡੋ ਫਰਾਏ ਯਾਰ ਇਹ ਗੰਨੇ ਵੀ ਉਹਨਾਂ ਨੇ ਛਿਲ ਕੇ ਦਿੱਤੇ ਨੇ ਸਾਨੂੰ ਪਤਾ ਹੀ ਨਹੀਂ ਸਾਨੂੰ ਪਲਾਸਟਿਕ ਪਲਾਸਟਿਕ ਦੇ ਵਿੱਚ ਪਾਤਾ ਗੁਰੂ ਪਾਤਸ਼ਾਹ ਰਹਿਮਤ ਕਰਨ ਵੀਰ ਜੀ ਹੋਰ ਪ੍ਰੋਗਰਾਮ ਦੱਸਣਗੇ ਵੀ 14 ਮਾਰਚ ਨੂੰ ਗੁਰਦੁਆਰਾ ਸਾਹਿਬ ਸਿਰਕਤ ਮਿਲ ਕੇ ਇੱਥੇ ਸ਼ਾਇਦ ਮੇਰਾ ਖਿਆਲ ਦਰਖਤ ਲਾਉਣ ਕੁਛ ਵੀ ਜਿਹੜੇ ਅਗਲੇ ਸੁਝਾਅ ਨੇ ਉਹ ਵੀਰ ਜੀ ਹੋਰੀ ਦੱਸਣਗੇ ਆਪਣੇ ਭਗਿੰਦਰ ਵੀਰ ਜੀ ਮੈਂ ਆਪ ਜੀ ਦਾ ਸ਼ੁਕਰਾਨਾ ਕਰਦਾ ਹਾਂ ਆਪ ਜੀ ਦਾ ਸਮਾਂ ਇਸ ਤਰ੍ਹਾਂ ਲੱਗਿਆ ਗਿਆ ਪਰ ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਗੁਰੂ ਪਿਆਰੇ ਬੱਚਿਆਂ ਨੂੰ ਕੁਦਰਤ ਨਾਲ ਜੋੜੀਏ ਕੋਸ਼ਿਸ਼ ਕਰੀਏ ਵੀ ਆਪਾਂ ਛੋਟੀ ਛੋਟੀ ਚੀਜ਼ ਕਰ ਸਕਦੇ ਕੋਈ ਵੱਡੇ ਤੌਰ ਤੇ ਕਰਨ ਦੀ ਲੋੜ ਨਹੀਂ ਆਪਣੇ ਘਰਾਂ ਵਿੱਚ ਬੱਚਿਆਂ ਨੂੰ ਜੋੜੀਏ ਲੈ ਕੇ ਜਾਈਏ ਦਰਖਤ ਲਾਈਏ ਸੰਭਾਲ ਕਰੀਏ ਤੇ ਦੱਸੀਏ ਇਹਨਾਂ 'ਚ ਗੁਣ ਕੀ ਨੇ ਤੇ ਗੁਰੂ ਸਾਨੂੰ ਕੀ ਸਿਖਾ ਰਿਹਾ ਜੀਵਨ ਜਾਚ ਸਿੱਖੀਏ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਭੁੱਲਾਂ ਬਖਸ਼ਣਾ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਮੈਂ ਸਾਡੇ ਗੁਰਿੰਦਰ ਸਿੰਘ ਵੀਰ ਜੀ ਕਾ ਜਦੋਂ ਨੇ ਸਾਤਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਿਰਾਜ ਸਾਹਿਬ ਜੀ ਕੇ ਗੱਦੀ ਨੇ ਸ੍ਰੀ ਗੁਰੂ ਪ੍ਰਭ ਕੇ ਕਿਸ ਤਰ੍ਹਾਂ ਕੁਦਰਤ ਔਰ ਗੁਰਬਾਣੀ ਕਾ ਗੁਰ ਸਾਹਿਬੋਂ ਕਾ ਮੇਲ ਹੈ ਸ਼ਾਸਤਰ ਜੀ ਕਿਸ ਤਰ੍ਹਾਂ ਗੁਰੂ ਸਾਹਿਬਾਨ ਵਾਤਾਵਰਣ ਨਾਲ ਪਿਆਰ ਕਰਦੇ ਥੇ ਆਜ ਮੇਰੀ ਜ਼ਰੂਰਤ ਹੈ ਅਗਰ ਗੁਰੂ ਸੇ ਖੁਸ਼ੀਆਂ ਪ੍ਰਾਪਤ ਕਰਨਾ ਹੋ ਤੋ ਗੁਰੂ ਕੇ ਬਤਾਏ ਹੋਏ ਰਾਸਤੇ ਪਰ ਉਨਕੀ ਜੋ ਸੋਚ ਸੀ ਉਨਕੀ ਜੋ ਵਿਚਾਰ ਥੇ ਔਰ ਉਨਕੀ ਜੋ ਕਿਸ ਵਜ੍ਹਾ ਸੇ ਖੁਸ਼ੀਆਂ ਪ੍ਰਾਪਤ ਹੋਤੀ ਥੀ ਉਨ ਸਭੀ ਕੋ ਹਮੇ ਵੀ ਅਪਨਾਨੇ ਕੀ ਜ਼ਰੂਰਤ ਹੈ ਸਾਸਨ ਜੀ ਆਜ ਜਿਨ ਜਿਨ ਪਰਿਵਾਰਾਂ ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ਾਂ ਕਰਕੇ ਸੇਵਾ ਲਈ ਕੁਛ ਔਰ ਬੇਨਤੀਆਂ ਹੈ ਤੋ ਬੇਨਤੀਆਂ ਉਹ ਵੀ ਦਾਸ ਕੋਈ ਪੰਜ ਮਿੰਟ ਦਾ ਸਮਾਂ ਬਖਸ਼ਣ ਕੀ ਕਿਰਪਾ ਤੱਕ ਰਹੇ ਆਜ ਜਿਨ ਜਿਨ ਪਰਿਵਾਰਾਂ ਪਰ ਗੁਰੂ ਮਹਾਰਾਜ